Hey guys, okay, so basically we are off to Bournemouth. Bournemouth. Bournemouth or Bournemouth? Bournemouth? Bournemouth or Bournemouth? Bournemouth. Yeah, so basically we have just left and we are thinking of going to get some petrol and some Burger King. At the roundabout, take the first exit onto Hill Lane. And then we are going to hit the motorway. Yeah guys, so I've got my GoPro on and I'm hoping it turns out well, like the video and the sound and everything, because you know, well it's not a GoPro but it's like a GoPro, so basically ਮੇਰੀਆਂ ਮੁੱਛਾਂ ਖੜੀਆਂ ਕਰਨ ਵਾਲੀਆਂ ਆ ਪਹਿਲਾਂ ਮੈਂ ਮੁੱਛਾਂ ਨੂੰ ਵੱਟ ਚਾੜ ਲਾ ਇਹ ਟਿਊਨ ਬੰਦ ਕਰ toothpaste ਚੱਕੀ ਨਹੀਂ ਬ੍ਰਸ਼ ਚੱਕ ਲੈ ਕੇ ਵਾਓ ਇਹ ਤਾਂ ਹੋਟਲ ਰੂਮ 'ਚ ਵੀ ਹੁੰਦੀ ਆ ਨਹੀਂ ਹੁੰਦੀ ਪਿਛਲੇ ਹੋਟਲ 'ਚ ਨਹੀਂ ਸੀ ਕਦੇ ਨਹੀਂ ਹੁੰਦੀ ਇਹ ਨਹੀਂ ਸਮਝ ਲੱਗਦੀ ਇੱਕ ਗੱਲ ਸ਼ੈਂਪੂ ਆ ਉਹਨਾਂ ਕੋਲ ਸੋਪਾ ਬੋਡੀ ਸੋਪਾ ਕੰਡੀਸ਼ਨਰ ਆ In 1 mile, turn left onto A35. towels ਆ ਕੰਨ ਨਾਲ ਢੱਕੇ ਆ earbuds same thing ਨਹੀਂ ਕੰਨ 'ਚ ਫੇਰਨ ਵਾਲੇ ਡੱਕਿਆਂ ਤੇ earbuds 'ਚ ਫਰਕ ਆ ਹੁਣ ਇਹਨਾਂ ਪੁੱਛੀ ਕੀ ਫਰਕ ਆ ਦੱਸ ਕੀ ਫਰਕ ਆ ਜਿਹੜੇ ਕੰਨ 'ਚ ਫੇਰਨ ਵਾਲੇ ਡੱਕੇ ਆ ਉਹ ਪੰਜਾਬੀ ਤੇ ਜਿਹੜੇ earbuds ਆ ਉਹ ਇੰਗਲਿਸ਼ 'ਚ ਆ ਓਹ ਵਾਓ ਮੈਂ ਤੇਰੇ ਤੇ ਹੈਰਾਨ ਆ ਹੈਲੋ ਨਹੀਂ ਬੋਲਿਆ ਨਹੀਂ ਕਰੀ ਜਾਵੇ ਕਦੇ ਮੈਨੂੰ ਤੇ ਲਵਾ ਜਾਂਦਾ ਮੇਰੇ 'ਚ ਬਚ ਕੇ ਰਹੀ ਸੱਚੀ ਬਚ ਕੇ ਰਹਿਣਾ ਪਊਗੀ ਪੁੱਛੋ ਕਿਉਂ ਬਚੋ ਕਿਉਂਕਿ ਬਾਲਾ ਚਾਦੇ ਇੱਕ ਬਸ ਵੱਜ ਕੀ ਕਰਦਾ ਕਰਮਾ Proceed. ਬੈਠ ਤੂੰ ਗੱਡੀ 'ਚ ਫੀਲਿੰਗ ਤੂੰ ਮੋਟਰਸਾਈਕਲ ਲੈ ਜਾਂਦੇ ਆ ਬਸ ਏਦਾਂ ਹੀ ਆ ਬਾਉ ਮੈਨੂੰ ਇਹ ਸਮਝ ਆਉਂਦਾ ਨਹੀਂ ਕੁੱਤਾ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਬੰਦਾ ਕੁੱਤੇ ਨੂੰ ਘੁਮਾਉਂਦਾ ਕੁੱਤਾ ਬੰਦੇ ਨੂੰ ਘੁਮਾਉਣ ਲੈ ਕੇ ਆਇਆ ਕੁੱਤੇ ਨੂੰ ਦੇਖ ਕੇ ਤਾਂ ਏਦਾਂ ਹੀ ਲੱਗਦਾ ਸੀ ਵੀ ਕੁੱਤਾ ਲੈ ਕੇ ਆਇਆ ਘੁਮਾਉਣ ਹੋ ਸਕਦਾ ਅੱਜ ਕੱਲ੍ਹ ਕੁੱਤਿਆਂ ਦਾ ਰਾਜ ਆ ਮੇਰੇ ਵਾਲੇ ਪਾਸੇ ਆ ਟੈਂਕੀ ਹੈ ਨਾ In a quarter of a ਤੇਰੀ mile, ਗੱਡੀ ਆ ਮੈਨੂੰ use ਲੱਗਦਾ the ਮੈਂ ਜਿਹੜੇ roundabout ਪਾਸੇ to make a U-turn. ਥੱਲੇ ਖੋਲ ਫਟਾਫਟ ਥੱਲੇ ਖੋਲ ਕੀ ਆਇਲ ਟੈਂਕ In 3/4 of a mile, turn left onto A35. ਇਹਦੇ ਨਾਲ ਮੈਂ ਕੰਮ ਕਰਦੀ ਹੁੰਦੀ ਸੀ ਓਕੇ ਤਾਂ ਹੀ ਖਿਜੀ ਜੀ ਚੱਲ ਉਧਰ ਕੇ ਪਾ ਫਟਾਫਟ ਤੂੰ ਪਾਣਾ ਮੈਨੂੰ ਪਤਾ ਨਹੀਂ ਕਿੱਦਾਂ ਪਾਈਦਾ ਚੁੱਤੀ ਜਾ ਮੈਨੂੰ ਪਤਾ ਨਹੀਂ ਕਿੱਦਾਂ ਪਾਈਦਾ ਤੈਨੂੰ ਸਭ ਪਤਾ ਤੇਲ al ਬੀਆ ਦਾ ਪੇਮੈਂਟ ਤੂੰ ਕਰਕੇ ਆ ਜੋਤੀ ਇੱਥੋਂ ਪਾਉਣ ਦਾ ਸੋਚਿਆ ਸੀ ਕਿ ਪੈਟਰੋਲ ਅਸਦਾ ਤੂੰ ਮੈਂ ਬੈਲਟ ਨਹੀਂ ਲਾਈ ਬੇਸਿਕਲੀ ਅੱਜ ਦਾ ਫਿਰ ਉਲਟ ਪਾਸੇ ਚੱਲ ਜਾਂਦਾ That's right. How you want to eat Burger King or Subway? Burger King. Okay. ਉਹ ਤੇਰੀ ਆਵਾਜ਼ ਕੀ ਹੋਇਆ ਬ੍ਰੇਕਾਂ ਲਾਈਆਂ ਗੱਡੀ 'ਚ ਡਰਾਈਵ ਥਰੂ ਜਾਣਾ ਜਾਂ ਅੰਦਰ ਬੈਠ ਕੇ ਜਾਣਾ ਡਰਾਈਵ ਥਰੂ Proceed to the route.
वैसे मैं ला लिया सब गड्डी गुड्डी तेन चलानी आउंदी तां है नहीं। Excuse me. Okay. Hiya, could I get 2 veggie meals, please, without mayonnaise? 2 veggie burgers. Yeah, without mayonnaise. 2 veggie burger meals without mayonnaise. Yeah. What drinks would you like with those? 1 7-Up. Big Sprite Zero, is that okay? Yeah, could you do 1 Sprite Zero and 1 Pepsi or Coke? Coke Zero or Coke, you do both? Normal Coke. Anything else? No, No? no, not open. Yeah, that'll be all, thank you. Yes! ਮੈਨੂੰ ਕਦੇ ਕਦੇ ਇਦਾਂ ਲੱਗਦਾ ਹੁੰਦਾ ਤੂੰ ਫੀਲਿੰਗ ਜਹਾਜ਼ ਵਾਲੀ ਲੈਣੀ ਵੈਸੇ ਗੱਡੀ 'ਚ। I'm sorry, what? ਮੈਂ ਕਿਹਾ ਮੈਨੂੰ ਕਦੇ ਕਦੇ ਇਦਾਂ ਫੀਲ ਹੁੰਦਾ ਆ ਵੀ ਤੂੰ ਚਲਾਉਣੀ ਤਾਂ ਗੱਡੀ ਆ ਪਰ ਫੀਲਿੰਗ ਤੇਰੀ ਪਲੇਨ ਵਾਲੀ ਹੁੰਦੀ ਆ। I wish. You wish? Hello. Thank you very much. How much? ਜੀ ਕਰਦਾ ਮੇਰਾ ਜੀ ਕਰਦਾ ਮੇਰਾ ਜੀ ਕਰਦਾ ਮੈਂ ਤੈਨੂੰ ਕੂੜੇ ਦਾ ਭਰਿਆ ਬੈਗ ਫੜਾਵਾਂ। Rubbish, rubbish. You know rubbish? Oh, no, that'll be fine. We'll get napkins though. A spray bit of them. Thank you very much. Thank you. गंद पांदा बाहर? हाँ। No. No. ਕਾਊਂਟਰ ਤੇ ਕਿੱਦਾਂ ਕਾਊਂਟਰ ਤੇ ਕਿਹੜਾ ਇਹ ਕਿੱਥੋਂ ਆਇਆ ਬਈ ਦੇਖਦੇ ਆ ਕੀ ਕਿੱਦਾਂ ਕੀ ਕਰਦੀ ਆ ਦੇਖੀ ਤੇ ਭੁੱਖ ਬਹੁਤ ਲੱਗੀ ਸੀ ਨਾ मैकडॉनल्ड ਨਾਲ ਜ਼ਿਆਦਾ ਸਵਾਦ ਆ ਬਰਗਰ ਸੀ ਇੰਡੀਆ ਦਾ ਮੈਕਡੋਨਲਡ ਠੀਕ ਆ ਮੈਂ ਕਹਿਣ ਲੱਗਿਆ ਸੀ ਇੱਥੇ ਦਾ ਮੈਕਡੋਨਲਡ ਤਾਂ ਬਿਲਕੁਲ ਨੋ ਆ ਮੈਨੂੰ ਜਸਲੀਨ ਕਹਿੰਦੀ ਸੀ ਕਿ ਤੁਸੀਂ ਉਹਨਾਂ ਕੋਲ ਜਿੱਦਾਂ ਉਹਨਾਂ ਦੇ ਮੀਟ ਵਾਲੇ ਨਹੀਂ ਹੈਗੇ ਕਾਫੀ ਲੇਰ ਮੈਕਡੋਨਲਡ ਹਾਂ ਉਹਦਾ ਤੁਸੀਂ ਬਣਵਾ ਸਕਦੇ ਆ ਵੈਜੀ ਨਾਲ ਮੈਂ ਕਿਹਾ ਉਹਨਾਂ ਦੀ ਪੈਟੀ ਨਹੀਂ ਸਵਾਦ ਹੋਰ ਕੀ ਖਾਣਾ ਹੈ ਕਿਹੜੀ ਚੀਜ਼ ਵਿੱਚ ਪੈਣੀ ਆ ਜੇ ਉਹੀ ਨਹੀਂ ਮੈਨੂੰ ਸਵਾਦ ਪਰ ਉਹ ਬਹੁਤ ਸਵਾਦ ਸੀ Excuse me? ਮੈਨੂੰ ਵੀ ਇਹ ਲੱਗਿਆ ਸੀ ਮੈਂ ਗੱਡੀ 'ਚ ਮਾਰਿਆ ਮੈਨੂੰ ਪਤਾ ਲੱਗਿਆ ਡੈਡ ਕਿਉਂ ਸਾਈਡ ਤੇ ਲਾਉਂਦੇ ਆ ਉਹ ਕਦੇ ਵੀ ਚਾਰ ਕਾਰਾਂ ਦੇ ਵਿਚਾਲੇ ਪਾਰਕਿੰਗ ਨਹੀਂ ਕਰਦੇ ਹਮੇਸ਼ਾ ਸਾਈਡ ਵਾਲੀ ਪਾਰਕਿੰਗ ਲੱਭਦੇ ਆ ਪਰ ਡੈਡ ਦੀ ਕਾਰ ਮੇਰੀ ਕਾਰ ਨਾਲ ਜ਼ਿਆਦਾ ਮਹਿੰਗੀ ਆ ਖਤਮ No, finish. Let me drive to No, Yes or no? हाँ या ना? देखो इधरों स्वाद बड़ा होना खाने का चिप्स इधर रख ला नहीं तो हम उसके उधरों भी होगा Let's go Bombas, here we come. In half a mile, turn left onto A35. What do? No. तू गड्डी चला
खाने वाली हेल्प तेरी मैं करता हूँ। नहीं, यस, मैं तेरी हेल्प करती हूँ। मैंने ये नहीं समझ आया, मैं इन्ने पैसे ला के तेनू ड्राइवर रखिया ते तू मैनू एकड़ दिखाउंदी है। मुड़ जा। मुड़ जा, मुड़ जा, मुड़ जा, मुड़ वही जा। In 3/4 of a Murja. mile. मैं ड्रिंक भी पीता। नहीं, लाइट होगी। मैं ड्रिंक पीता। तेरा ड्रिंक नहीं पीता। हाँ या ना? तू पीता। मैं पीता। मैं पीता। बताना। Who are you? You are my driver, you know. So don't show me your record. तेरे ऊपर तक पड़ेगा। चला साले तक पर या। तेरा ड्रिंक कितना? गिला गिला। सुक्का होना चाहिए। थोड़ा फिजी फिजी भी होता गिल्ले दे नाल। सच्ची? ਮੈਨੂੰ ਪਤਾ ਹੀ ਨਹੀਂ ਸੀ, ਮੈਨੂੰ ਲੱਗਿਆ ਪਾਣੀ ਦੇਤਾ ਇਹਨਾਂ ਨੇ। ਨਹੀਂ ਤੈਨੂੰ ਦੱਸਿਆ। ਸੌਸ ਵੀ ਇੱਧਰ ਹੀ ਹੈ ਯਾਰ। ਦੇਖਿਆ, ਮੈਨੂੰ ਪਹਿਲਾਂ ਹੀ ਪਤਾ ਸੀ। ਓਏ ਹੋਏ ਓਏ ਹੋਏ ਅੰਤਰਜਾਮੀ। ਯੈਸ। ਵੈਸੇ ਮੈਂ ਇੰਸਟਾਗ੍ਰਾਮ ਤੇ ਇੱਕ ਪੋਸਟ ਪੜਿਆ ਸੀ, ਕਿਸੇ ਨੇ ਪਾਇਆ ਉਹ ਕਹਿੰਦੇ ਵਿਆਹੇ ਹੋਏ ਮਰਦਾਂ ਦਾ ਕੋਈ ਪ੍ਰੋਫਾਈਲ ਨਾ ਬਣਾਵੇ, ਉਹਨਾਂ ਦਾ ਤਾਂ ਸਹੁਰਿਆਂ ਨੇ ਪਹਿਲਾਂ ਹੀ ਬਣਾ ਛੱਡਿਆ। ਪਹਿਲਾਂ ਹੀ ਬਣਾਤਾ ਪ੍ਰੋਫਾਈਲ ਕਹਿੰਦੇ। ਬਹੁਤ ਫਨੀ ਆ, ਇਹਨਾਂ ਫਨੀ ਨਾ ਲੱਗਦਾ। ਅੱਛਾ, ਹੁਣ ਤੈਨੂੰ ਮੈਂ ਵੀ ਫਨੀ ਲੱਗਦਾ। ਹੋਰ ਇਹ ਪ੍ਰੋਫਾਈਲ ਨਹੀਂ ਹੈਗੀ। ਵਿੱਚ ਬੈਠ ਕੇ ਤੁਮਾਰੀ ਕਿਹੜੀਆਂ ਕੰਨੀਆਂ ਨਾ ਕਰੇ ਛੇੜੀਆਂ। Right guys, so we basically reached Bournemouth. We stopped recording for like the last, I think, like 15 minutes of the journey. But yeah, we've managed to get parking. And turns out hotel parking is at £20, so we're like, okay, we'll just do the £18 one, which is outside the thing. It doesn't make much difference, but we had to find the hotel parking, so we just decided to park just out in the open for 24 hours. So yeah, we're here. So that was our drive with me video. If you like these types of videos, comment down below, hit that thumbs up button if you enjoyed this video, and hit that subscribe button if you haven't already, because why would you not want to hit that subscribe button? You know, get to see my face. Yeah, so until next time, stay fearless and keep going. Bye.